يقل له كفوا احد بسم الله الرحيم قل هو الله احد الله الصمد لم يلد ولم يولد ولم يكن له كفوا احد بسم الله الرحيم اللهم صل على محمد وعلى محمد اللهم صل على محمد وعلى محمد اللهم صل على محمد وعلى محمد مالك خالق رازق بالغ وارث دعائیں قبول و منظور فرما الہی من مالک بانی مجلس دے مرحومین دے درجات بلند فرما الہی من مالک انہاں دے سارے دے مرحومین دے درجات بلند فرما الہی من مالک بانی مجلس دی توفیقات وچ اضافہ فرما الہی من مالک انہاں دے سارے دی توفیقات وچ اضافہ فرما الہی من مالک بانی مجلس دے گھر وچ جو کمیاں ہیں میرے سخی دی لج دھج کج دا صدقہ پوریاں فرما الہی من مالک انہاں دے سارے دے گھراں وچ جو کمیاں ہیں میرے سخی دی لج دھج کج دا صدقہ پوریاں فرما الہی من مالک جو مومناں دے بچے امتحان دیندے پر یہ دے چکے ہیں انہاں نوں کامیابی عطا فرما الہی من مالک ہر دیاں دھیاں دے نصیب مقدر چنگے بنا الہی من مالک کی سخت دور وچ ہر شریف دی عزت محفوظ رکھ الہی من مالک خصوصی دعائیں ساڑھے بارویں آقا دی زیارت نصیب فرما الہی من حادی مادی دی زیارت نصیب فرما الہی من حجت القائم دی زیارت نصیب فرما الہی من اللہم آمین سم آمین اللہم صلی علی محمد و آل محمد بغرض خوبی تدبیر ہر نماز کے بعد تعمیلی حکم بھائی مقصود جعفری صاحب دا بڑا سختی آرڈر آئی سختی حکم آئی بھائیاں دے حکم دے نال نال تو حاضر ہو گیا تو پڑھن والے صاحباں واسطے جعفری صاحب نے حکم دیتا کہ علامہ صاحب نے پہلے پڑھن دیو پھر تسی پڑھے دیو میں کہ جی تہاڈی مرضی انہاں کہ جی اسی کوئی 30 منٹ پڑھنا ہے جوہرے ضبط کے عکاس سے ڈر لگتا ہے جوہرے ضبط کے عکاس سے بسم اللہ ذاکر اہل بیت بابا سید عامر عباس ربانی شاہ صاحب جوہرِ ضبط کے عکاس سے ڈر لگتا ہے جنگ میں تپتی ہوئی پیاس سے ڈر لگتا ہے کربلا اس لیے نہیں آیا یزید اس کو زینب تیرے عباس سے ڈر لگتا ہے علی بابا علی بیٹا علی آنگن علی منظر علی بابا علی بیٹا علی آنگن علی منظر علی کے گھر علی تنزیل کے آثار کیا ہوں گے میرے حسنین کی توقیر مت پوچھو یہی سوچو جہاں عباس نوکر ہو وہاں سردار کیا ہوں گے جاؤ جے مجمع سنے تھا وہ 2022 چینج ہو گیا بھائی جویں جویں مجمع ساتھ چھڑدا جاندا ہے بندے لمے ہوندے جاندے نے اصل وچ بندے تھاں لبدے نے بھی ممبر چھڈن والی کوئی تھاں بنے
की करिए। अब्बास ने चिराग वफा के जला दिए, जुर्रत और ताकत पे ताले लगा दिए, असगर की प्यास देखकर कहीं उठ न जाए हाथ, अब्बास ने ये सोच के बाजू कटा दिए। बस एक गल की इजाजत मंगदा भाई, नुशहरी दा खुदा, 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 हर कोई पढ़ी जाता है नुशहरी दा खुदा, नुशहरी ने किया खुदा, नुशहरी दा खुदा। मैं नुशहरी को लो पूछना भाई, तेरी मेरी प्यार दी गल है, ये जिन्हों तो खुदा आखना है ना, एदा कोई सरदार भी है चकवाल लो, तो अंदर पता है ना अली दा कौन सरदार है, किबला बाबा आमिर बास रबानी शाह साहब फरमेंदे पेन सरकारे मुहम्मद मुस्तफा सल्लल्लाहु अलैहि वसल्लम। मैं नुशहरी को पुछदा भी तू अली नू ते आखिया है खुदा, ते मुस्तफा नू की आखेगा? बस भाई अगर तू अली नू खुदा आख लिया ते मुस्तफा ते अली दा भी सरदार है, फिर उन्हों की आखेगा? कहानी तो मुक्की। أعوذ بالله السميع العليم من الشيطان اللين الرجيم، بسم الله الرحمن الرحيم، بلند صلوات الحمد لله رب العالمين عاقبة للمتقين بلند صلوات الصلاة والسلام على أشرف الأنبياء والمرسلين الذي كيلا في شانه وما أرسلك إلا رحمة للعالمين. بسم الله باني مجلس دي حكم دي تعميل جي. بسم الله پڑھ کے ذاکر ذاکر کرتا ہے بے بسم اللہ کی بقا کے لیے بی بی اجڑ گئی علی دی دھی تیرا اپنا مقدر بسم اللہ کی بقا کے لیے یہ گھر ہوا تباہ وہ بھی بسم اللہ والے گھرانے کو زندہ نے شام آئے ہو گھولی شام نہ ہوئے آ شام نہ رولے ہا جعفر تیار دی شریف نو کوشش کرو سر نیمے کرو اکھی بند کرو روانا لے ہوں چٹا نہیں آ
ਚਿੱਟਨੀਆ ਕਰਬਲਾ ਦਾ ਮੈਦਾਨਾ ਲੱਕੋ ਦਾਕਸਰਾ ਵੀਰਾਨਾ ਵੀਰਾਨਾ ਡਾਠੀ ਗਰਮੀ ਆਈ ਰੋਵਣ ਲਿਓ ਗਰਮ ਜ਼ਮੀਨ ਆਈ ਤੇ ਤੱਤੀਆਂ ਹਵਾਈ ਚੱਲੀਆਂ ਹੋਈਆਂ ਲੱਖਾਂ ਮਾਰਨ ਵਾਲੇ ਆਏ ਨਾ ਕੱਲਾ ਮਰੀ ਜਾਣ ਵਾਲਾ ਜਿਹੜੇ ਮਾਰਨ ਵਾਲੇ ਆਏ ਉਹਨਾਂ ਸ਼ਰਬਤ ਪੀਤੀ ਹੋਏ ਜਿਹੜਾ ਮਰੀ ਜਾਣ ਵਾਲਾ ਉਹ ਤਰਾਏ ਨੀ ਦਾ ਤਸਾ ਆਈ ਜੀ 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 ਜਿਹੜੇ ਮਾਰਨ ਵਾਲੇ ਆਏ ਉਹਨੇ ਸ਼ਰਬਤ ਪੀਤੀ ਹੋਇਆ ਜਿਹੜਾ ਮਰੀ ਜਾਣ ਵਾਲਾ ਉਹ ਤੱਸੀਆਂ ਭੇਣੀ ਦਾ ਤੱਸਾ ਫਿਰਾ ਆਏ ਜਿਹੜੇ ਮਾਰਨ ਵਾਲੇ ਆਏ ਉਹਨੇ ਸ਼ਰਬਤ ਪੀਤੀ ਹੋਇਆ ਜਿਹੜਾ ਮਰੀ ਜਾਣ ਵਾਲਾ ਉਹ ਚਾਰ ਸਾਲਾਂ ਦੀ ਤੱਸੀ ਧੀ ਦਾ ਤੱਸਾ ਪਿਓ ਆਏ ਸਰ ਦਾ ਮਾਤਮ ਮੂੰਹ ਦਾ ਮਾਤਮ ਸਰ ਦਾ ਮਾਤਮ ਮੂੰਹ ਦਾ ਮਾਤਮ ਹੈ ਪੂਰੇ ਪਿੰਡਾਂ ਵਾਲੇ ਚ ਆਖਿਰ ਤੱਕ ਜਿਹੜੇ ਜਿਹੜੇ ਤਸ਼ੀਫ ਫਰਮਾ ਜਿਹੜੇ ਮਾਰਨ ਵਾਲੇ ਆਏ ਨਾ ਸ਼ਾਮ ਦੇ ਬੇਗੈਰਤ ਹਾਕਿਮ ਦੀ ਬੇਗੈਰਤ ਫੌਜ ਆਈ ਉਹ ਮਾਤਮ ਕਰਨ ਵਾਲੇ ਨਾ ਫੌਜੀਆਂ ਚੁੱਕਵਾਈ ਕੁੱਤਾ ਫੌਜੀ ਹੱਸ ਕੇ ਆਦਾ ਅਕਬਰ ਨੂੰ ਬਰਛੀ ਮੈਂ ਮਾਰੀ ਏ ਕੋਈ ਹੱਸ ਹੱਸ ਕੇ ਵਜਾਦਾ ਕਾਸਿਮ ਜੀਂਦਾ ਤੇ ਘੋੜੇ ਮੈਂ ਭਜਾਰ ਕੋਈ ਇੱਕ ਮੈਨੂੰ ਸ਼ਰਬਤ ਪਿਲਾ ਪਿਲਾ ਕੇ ਵਜਾਦਾ ਅਸਲਾ ਨੂੰ ਤਰਾਏ ਫੱਲਾ ਤੀਰ ਮੈਂ ਮਾਰੀ ਗੱਲਾਂ ਤੂੰ ਇਹਨ ਜਿਹੜੀਆਂ ਰੋਜ਼ ਸੁਣਦਾ ਕਈ ਮਾਰਨ ਵਾਲੇ ਇੱਕ ਬਹਿ ਨੂੰ ਸ਼ਰਬਤ ਪਿਲਾ ਪਿਲਾ ਕੇ ਵਧਿਆ ਦੇਣ ਜੈਨੂੰ ਮਾਰਨ ਦਾ ਵੱਲ ਨਹੀਂ ਆਉਂਦਾ ਉਹ ਵੀ ਹੁਸੈਨ ਨੂੰ ਮਾਰ ਹੋ ਜਾਂਦਾ ਕੋਲੂ 9 ਲੱਖ ਡਰਦਾ ਹਾਈ ਉਹ ਮਨ ਦਰਿਆ ਤੇ ਸਮਝੀ ਆਦੇ ਨੂੰ ਰਾਜ ਰਾਜ ਮਾਰੋ ਇਹਦਾ ਅੱਬਾਸ ਲਾਹੇਗੀ ਆ ਬਾਣੀ ਹੈ ਮਜਲਿਸ ਸ਼ਾਲਾ ਹੰਝੂ ਸਦਾ ਨਸੀਬ ਰਾਵਣੀ ਸ਼ਾਲਾ ਜੇਕਰ ਤੇਰੀ ਨਸਲ ਚ ਨਸੀਬ ਰਾਵੇ ਜਿਹੜੇ ਮਾਰਨ ਵਾਲੇ ਯਾਰ ਉਹਨਾਂ ਨੂੰ ਕਹੀਂ ਦਾ ਡਰ ਕੋਈ ਨਹੀਂ ਜਿਹੜਾ ਮਰੀ ਜਾਣ ਵਾਲਾ ਉਹਨੂੰ ਭੇਣੀ ਦੀਆਂ ਚਾਦਰਾਂ ਦਾ ਡਰ ਆਏ ਜਿਹੜੇ ਮਾਰਨ ਵਾਲੇ ਆਏ ਨੂੰ ਸਾਈਆਂ ਕੱਢ ਕੱਢ ਆਇਆ ਜਿਹੜਾ ਮਰੀ ਜਾਣ ਵਾਲਾ ਉਹ ਲਾਸ਼ਾਂ ਚਾ ਚਾ ਕੇ ਥੱਕਾ ਹੋਇਆ ਨਾਲ ਪੁੱਤਰਾਂ ਫਿਰਾਵਾਂ ਦੇ ਮਾਲਕ ਆਬਾਦ ਰੱਖੇ ਮੁਸਲਮਾਨ ਮਰੇ ਦੇ ਰਹੇ ਇਸਲਾਮ ਕੁਸਦਾਰੀ ਹੈ ਦੀਨਦਾਰ ਮਰੇ ਦੇ ਰਹੇ ਦੀਨ ਕੁਸਦਾਰੀ ਹੈ ਨਮਾਜ਼ੀ ਮਰੇ ਦੇ ਰਹੇ ਨਮਾਜ਼ ਕੁਸਦੀ ਰਹੀ ਹੈ ਮੈਂ ਪਿਆਦਾ ਕਾਰੀ ਮਰੇ ਦੇ ਰਹੇ ਨਾ ਕੁਰਾਨ ਕੁਸਦਾਰੀ ਆਏ ਕੁਸਣ ਵਾਲੇ ਦੀ ਤੁਸੀਂ ਭੇਣਾ ਦੀ ਆਈ ਨਾ ਮਾਰੋ ਹੁਣੇ ਆਪੇ ਮਾਰੂ ਐਸੀ ਕਿਤਨਾ ਬੜਾ ਮੂੰਹ ਦਾ ਮਾਤਮ ਪਿਆ ਕਰਨ ਤੂੰ ਜਿਤਨਾ ਮਰਜ਼ੀ ਮਾਤਮ ਕਰ ਜਿਤਨਾ ਮਰਜ਼ੀ ਮਾਤਮ ਕਰ ਹੁਸੈਨ ਦੀ ਨਿੱਕੀ ਧੀ ਦੀ ਇੱਕ ਛਿਣਕ ਦਾ ਮੁੱਲ ਨਹੀਂ ਜਿਹੜੀ ਬਾਬੇ ਦੇ ਕਾਤਿਲ ਨੂੰ ਆਦੀ ਆਈ ਨਾ ਮਾਰ ਲਾ ਦੇ ਬਾਦ ਆਪੇ ਮਾਰੂ ਐਸੀ ਕਿਹੜੇ ਕਿਹੜੇ ਬੰਦੇ ਦਾ ਮੋਢਾ ਹਲਾ ਹੁਸੈਨ ਦੀ 4 ਸਾਲਾਂ ਦੀ ਧੀ ਬਾਬੇ ਦੇ ਕਾਤਿਲ ਨੂੰ ਆਦੀ ਹੈ ਤੇਰੀ 4 ਸਾਲਾਂ ਦੀ ਵੇ ਕੋਈ ਧੀ ਉਹਦੀ ਤੇ ਕੁੱਠੀ ਨਾ ਤਾ ਬਾਣੀ ਮਜਲਿਸ ਪੂਰੇ ਪਿੰਡਾਲ ਚ ਹਰ ਅੱਖ ਤਾਰੇ ਆਦੀ ਕੋਈ ਤੇਰੀ ਵੀ ਧੀ ਉਹ ਸੀ ਜ਼ਾਲਮ ਦੇ ਜੇ ਜ਼ੁਲਮ ਕੀਤਾ ਮਾਸੂਮ ਖਾਕ ਤੇ ਜਣੀ
ਉਹ ਚਿੱਟੀ ਦਾੜੀਆਂ ਵੱਧ ਉੱਠੀ ਚਿੱਟੀ ਦਾੜੀ ਵਾਲਿਆ ਬਜ਼ੁਰਗਾਂ ਜਵਾਨਾਂ ਵੱਧ ਉੱਠੀ ਹੈ ਬਾਬੇ ਦੀ ਗਰਦਨ ਤੇ ਗਰਦਨ ਰੱਖਿਆ ਦੀ ਰੱਲੇ ਖੰਜਰ ਚਲਾ ਮੈਂ ਚੋਖਾ ਜੀ ਹੋਣਾ ਹੁਣ ਤੇਰੇ ਇਲਾਕੇ ਦੀ ਗੱਲ ਪਿਆ ਕਰਦਾ ਜ਼ਾਲਿਮ ਦੇ ਬੱਚੇ ਮਾਸੂਮਾਂ ਦੇ ਦੋਵੇਂ ਹੱਥ ਇੱਕੇ ਹੱਥ 'ਚ ਪਕੜੇ ਨੇ ਬੀਆ ਹੱਥ ਸ਼ਬੀਰ ਦੀਆਂ ਜ਼ੁਲਫਾਂ 'ਚ ਪਾਇਆ ਹੈ ਧੀ ਆਈ ਢਾ ਮਾਰ ਕੇ ਆਦੀ ਹੱਥ ਕੱਠ ਮੈਨੇ ਪਿਓ ਦੀਆਂ ਉਹ ਜ਼ੁਲਫਾਂ 'ਚੋਂ ਬਾਸ਼ਿੰਦਾ ਮਾਤਮ ਹੁਸੈਨ ਸੈਯਦ ਬਾਦਸ਼ਾਹ ਮੇਰੇ ਬਾਤ ਤਸ਼ਰੀਫ ਫਰਮਾਏ ਮੌਲਾ ਦਾ ਬਹੁਤ ਬੜਾ ਮਦਾ ਖਾਨ ਤੇ ਬੜਾ ਮਸਾਹਿਬ ਖਾਨ ਤੇ ਸੈਯਦ ਮੈਂ ਜ਼ਿਆਦਾ ਵਕਤ ਨਾ ਲਵਾਂ ਅੱਖਾਂ ਦਾ ਵਜ਼ੂ ਹੋ ਗਿਆ ਹੈ ਅੱਖਾਂ ਦਾ ਗੁਸਲ ਹੋ ਗਿਆ ਹੈ ਵੀਰਾ ਮਾਰੇ ਗਏ ਪੁੱਤਰ ਮਾਰੇ ਗਏ ਭਤੀਜੇ ਮਾਰੇ ਗਏ ਜਵਾਨ ਮਾਰੇ ਗਏ ਨਾਦਾਨ ਮਾਰੇ ਗਏ ਗੋਟ ਮਾਰੇ ਗਏ ਸਬਾਲੇ ਮਾਰੇ ਗਏ ਖੇਮੇ ਜਲ ਗਏ ਦਾਜ ਲੁਟੀਜ ਗਏ ਚਾਦਰਾਂ ਲੁੱਟੀਆਂ ਗਈਆਂ ਅਲੀ ਦੀ ਧੀ ਦੇ ਮਹਿਮਾਨ ਮਾਰੇ ਗਏ 18 ਬਿਰਾਵਾਂ ਦੀ ਭੇਣ ਰੱਸੀਆਂ ਪਾ ਕੇ ਸ਼ਾਮ ਤੋਂ ਟੁਰ ਪਈ ਜੀ ਥੋੜ੍ਹਾ ਜਿਹਾ ਹੌਸਲਾ ਥੋੜ੍ਹਾ ਜਿਹਾ ਹੌਸਲਾ ਥੋੜ੍ਹਾ ਜਿਹਾ ਹੌਸਲਾ ਥੋੜ੍ਹਾ ਜਿਹਾ ਹੌਸਲਾ ਤੁਰ ਪਈ ਤੁਰ ਪਈ ਜੀ ਆਖਦਾ ਬੜੀ ਜਲਦੀ ਆਖ ਛੋੜਿਆ ਸੀ ਮਗਰ ਤੁਰੀ ਤਨਾ ਹੈ ਜਿਹੜਾ ਅੱਬਾਸ ਦੇ ਬਾਜ਼ੂ ਕਲਮ ਹੋ ਗਏ ਜਿਹੜਾ ਸਹਾਰੇ ਮੁੱਕ ਗਏ ਆਸਰੇ ਮੁੱਕ ਗਏ ਏਡਾ ਵੱਡਾ ਪਿੰਡਾਲ ਕੋਸ਼ਿਸ਼ ਮੈਂ ਕਰਦਾ ਹਰ ਅੱਖ ਦਾ ਵਜ਼ੂ ਹੋ ਜਾਵੇ ਤੁਰ ਪਈ ਨਾ ਟੁਰਨ ਵਾਲੀ ਤੁਰ ਪਈ ਤੇ ਉੱਡੇ ਤੁਰ ਪਈ ਜਿਹਨੇ ਨਸ ਵੰਜਣਾ ਉੱਥ ਆ ਗਈ ਜਿੱਥ ਨਸ ਆਵਣਾ ਉੱਥ ਆ ਗਈ ਜਿਹੜੀ ਜਾ ਅਲੀ ਦੇ ਪੁੱਤਰਾਂ ਦੇ ਲਾਇਕ ਨਾ ਆਈ ਉੱਥ ਅਲੀ ਦੀਆਂ ਧੀਆਂ ਆ ਗਈਆਂ ਉੱਥ ਆ ਗਈ ਜਿਹੜੀ ਜਾ ਤੇ ਅਲੀ ਦੇ ਪੁੱਤਰਾਂ ਨਾ ਵੰਜਣਾ ਆਈ ਉੱਥ ਅਲੀ ਦੀਆਂ ਧੀਆਂ ਆ ਗਏ ਜਿੱਥੋਂ ਤੱਕ ਤਸ਼ਰੀਫ ਫਰਮਾਓ ਮੈਂ ਤਾਂ ਕਹਿੰਦਾ ਫਕੀਰ ਜਿਹਾ ਬੰਦਾ ਬਾਈਵੇਂ ਪੜ੍ਹਨ ਦਾ ਆਦੀ ਹਾਂ ਤੂੰ ਬੈਠਾ ਜੂ ਇਹ ਸਰਕਾਰ ਦੇ ਜ਼ਿਕਰ ਵਾਸਤੇ ਉੱਥ ਆ ਗਈ ਜਿੱਥ ਨਾ ਸਾਹਮਣਾ ਬਜ਼ੁਰਗ ਤਸ਼ਰੀਫ ਫਰਮਾਓ ਮੌਲਾ ਦੇ ਬਜ਼ੁਰਗ ਮੱਦਾ ਹੀ ਮੈਂ ਪੜ੍ਹਦੇ ਹਨ ਅਲਹਿਲਾਨ ਦੇ ਦਰਬਾਰ ਵਿੱਚ ਇੱਕ ਨਸ ਨਾਮੀ ਗਵਈਆ ਪਿਆ ਗਾਉਂਦਾ ਹੀ ਇਹ ਬੈਠੇ ਬੈਠੇ ਥੋੜ੍ਹੀ ਥੋੜ੍ਹੀ ਦੇਰ ਬਾਅਦ ਤੜਫ ਤੜਫ ਕੇ ਪੁੱਛਦਾ ਹੈ ਐਲਾਨ ਹੁੰਦੇ ਪੈਣ ਬਾਗੀ ਪਏ ਆਉਂਦੇ ਨੇ ਕਿੱਥੇ ਨੇ ਤੇਰੇ ਬਾਗੀ ਇਹ ਇਕਤਦਾਰ ਦੇ ਘਮੰਡ 'ਚ ਇਹ ਇਹ ਸੁਣਨ ਦਾ ਲੁਤਫ ਸਾਰੇ ਚੁੱਪ ਕਰਕੇ ਸੁਣਦੇ ਪੈਣ ਇਸ ਅੰਦਾਜ਼ ਨਾਲ ਸੁਣ ਸੋ ਤਾਂ ਵੱਧ ਅੱਖੀ ਵਸ ਪੋਸਣ ਗੱਲ ਸੁਣਨੀ ਜ਼ਰੂਰੀ ਹੈ ਕਿੱਥੇ ਨੇ ਤੇਰੇ ਬਾਗੀ ਇਹ ਇਕਤਦਾਰ ਦੇ ਘਮੰਡ 'ਚ ਨਹੀਂ ਬੋਲਿਆ ਨਾ ਸਿਰ ਵੱਧ ਆਦਾ ਹੈ ਐਲਾਨ ਪਏ ਹੁੰਦੇ ਨੇ ਬਾਗੀ ਪਏ ਆਉਂਦੇ ਨੇ ਕਿੱਥੇ ਨੇ ਤੇਰੇ ਬਾਗੀ ਇਹ ਇਕਤਦਾਰ ਦੇ ਘਮੰਡ 'ਚ ਵੱਤ ਨਹੀਂ ਬੋਲਿਆ ਹੁਣ ਨੌਜਵਾਨਾਂ ਨੂੰ ਦਾਵਤ ਪਾ ਦੇਣਾ ਇਹ ਵੱਤ ਥੋੜ੍ਹਾ ਜਿਹਾ ਨਾ ਸਖਤ ਲਹਿਜਾ ਕਰਕੇ ਆਦਾ ਮੈਂ ਸੁਣਦਾ ਪਿਆ ਐਲਾਨ ਪਏ ਹੁੰਦੇ ਨੇ ਬਾਗੀ ਪਏ ਆਉਂਦੇ ਨੇ ਕਿੱਥੇ ਨੇ ਤੇਰੇ ਬਾਗੀ ਇਹ ਇਕਤਦਾਰ ਦੇ ਘਮੰਡ 'ਚੋਂ ਨਿਕਲ ਕੇ ਅਲਹਿਲਾਨ ਨਾਸਿਰ ਤੋਂ ਦੇਖਿਆ ਤਾਂ ਤੈਂ ਨਹੀਂ ਡਿੱਠੇ ਸਾਰੇ ਇਕਤਦਾਰ ਮੈਨੂੰ ਮਾਫ਼ ਕਰੇ ਦੇ ਮੁਤਬਾਦਲ ਮੇਰੇ ਕੋਲ ਲਫ਼ਜ਼ ਕੋਈ ਨਹੀਂ ਤੈਂ ਨਹੀਂ ਡਿੱਠੇ ਨਾਸਿਰ ਅਦੈ ਮੈਨੂੰ ਜ਼ਿੰਦਗੀ ਹੋ ਗਈ ਦਰਬਾਰਾਂ 'ਚ ਆਉਂਦੇ ਹੋਏ ਅਤੇ ਬਾਗੀ ਦੇਥੇ ਹੋਏ ਬੜੇ ਬੜੇ ਬਾਗੀ ਡਿੱਠੇ ਨੇ ਪਰ ਮੈਂ ਜਿਹੜੇ ਵੇਲੇ ਦਾ ਤੇਰੇ ਦਰਬਾਰ 'ਚ ਆਇਆ ਊਂਕ ਨੂੰ ਗਿਣ ਕੇ ਹੁਣ ਤੱਕ ਮੈਂ ਤੇਰੇ ਦਰਬਾਰ 'ਚ ਕੋਈ ਬਾਗੀ ਨਹੀਂ ਡਿੱਠੇ ਚਕਵਾਲ ਦਾ ਮਜਮਾ ਚਕਵਾਲ ਦਾ ਮਜਮਾ ਬਾਨੀ ਮਜਲੇ ਦਾ ਬੇੜਾ ਵਸੇ ਮੈਂ ਜਿਹੜੇ ਵੇਲੇ ਤੇਰੇ ਦਰਬਾਰ 'ਚ ਆਇਆ ਮੈਂ ਬਾਗੀ ਨਹੀਂ ਡਿੱਠੇ ਇਹ ਜ਼ਾਲਿਮ ਤੰਜ਼ੀ ਆਦਾ ਉਹ ਸਾਹਮਣੇ ਦੇਖ ਉਹ ਦੀਵਾਰ ਨਾਲ ਜਿਹੜੀਆਂ ਮਸਤੂਰਾਂ ਖੜੀਆਂ ਅਤੇ ਜਿਨ੍ਹਾਂ ਨੂੰ ਕਾਫੀ ਦੇਰ ਹੋ ਗਈ ਹੈ ਖੜੇ ਹੋਏ ਅਤੇ ਕਹਿ ਨਹੀਂ ਆਖਾ ਬਾਹੇ ਵੰਜੋ ਥੱਕ ਗਈਆਂ ਹੋਸੋ
ਇਹ ਹਨ ਮੇਰੇ ਬਾਗੀ ਦੀਆਂ ਭੇਣਾਂ ਨੋਹਾਂ ਤੇ ਧੀਆਂ ਇਹਦੇ ਲਫ਼ਜ਼ ਖਤਮ ਹੋਏ ਨੇ ਨਾਸਿਰ ਹੈਰਾਨੀ ਦੇ ਸਮੁੰਦਰ ਚ ਡੁੱਬ ਕੇ ਹੱਥ ਚਾ ਕਹਿੰਦਾ ਇਹੇ ਸੁਣਦੇ ਬੈਠੇ ਹੋ ਜਿਹੜੇ ਪਿੰਡਾਲ ਦੇ ਬਾਹਰ ਤੁਸੀਂ ਫਰਮਾਓ ਇਹੇ ਜਾਂ ਇਹਦਾ ਆਖਣਾ ਹਾਈ ਜਾਂ ਅਲੀ ਦੀ ਅਲੀ ਧੀ ਨੂੰ ਜਲਾ ਲਾਇਆ ਹੈ ਬੀਬੀ ਫਰਮਾਇੰਦੀ ਵੇਖ ਬਈਆ ਖੁਦਾ ਤੇਰਾ ਇਹੋ ਹੱਥ ਕੱਪ ਛੋੜਿਆ ਜਿਹੜਾ ਮੁਹੰਮਦ ਦੀਆਂ ਧੀਆਂ ਦੇ ਪਾਸੇ ਕੀਤਾ ਸੀ ਬੀਬੀ ਦੇ ਲਫ਼ਜ਼ ਖਤਮ ਹੋਏ ਨੇ ਨਾਸਿਰ ਦੀਵਾਰ ਨਾਲ ਟੱਕਰ ਮਾਰ ਕੇ ਕਹਿੰਦਾ ਪਰਦਾਦਾਰ ਮੈਂ ਤਾਂ ਕੁਝ ਜਾਣਦਾ ਨਹੀਂ ਪਰ ਜਿਹੜੇ ਵੇਲੇ ਦੀ ਬੋਲੀ ਮੇਰਾ ਦਿਲ ਕਰਦਾ ਮੈਂ ਟੱਕਰਾਂ ਮਾਰਾਂ ਤੂੰ ਆਪਣਾ ਤਾਰਫ ਕਰਾ ਕੌਣ ਹੈ ਬੀਬੀ ਆਦੀ ਜੇ ਬਰਦਾਸ਼ਤ ਕਰ ਸਕਦਾ ਤਾਂ ਸੁਣ ਮੈਂ ਮਦੀਨੇ ਵਾਲੇ ਮੁਹੰਮਦ ਮੁਸਤਫਾ ਦੀ ਧੀ ਦੀ ਧੀਆਂ ਬਸ ਲਫ਼ਜ਼ ਖਤਮ ਹੋਏ ਨੇ ਦਰਬਾਰ ਛੋੜਿਆ ਸੀ ਗਿਰੇਬਾਨ ਚਾਕ ਕੀਤਾ ਸੀ ਆਸਤੀਨ ਉਲਟੇ ਸੀ ਅਫਸੋਸ ਦੇ ਹੱਥ ਮਲਿੰਦਾ ਨਾ ਆਪਣੇ ਆਪ ਨਾਲ ਗੱਲਾਂ ਵਾਦਾ ਕਰਦਾ ਹੈ ਬਹੁਤ ਵੱਡਾ ਮੁਜਰਿਮ ਹੈ ਬਹੁਤ ਵੱਡੀ ਗਲਤੀ ਕੀਤੀ ਹੈ ਬਹੁਤ ਵੱਡਾ ਖਤਾਕਾਰ ਹੈ ਤੇਰੀ ਬਖਸ਼ਿਸ਼ ਨਾਮੁਮਕਿਨ ਹੈ ਤੇਰੀ ਬਖਸ਼ਿਸ਼ ਨਾਮੁਮਕਿਨ ਹੈ ਇਹ ਬਾਜ਼ਾਰ 'ਚ ਆ ਗਈ ਇਹਦੇ ਤਾਂ ਅੱਬਾਸ ਜੇ ਭਰਾ ਹਨ ਕਾਇਨਾਤ ਉੱਜੜ ਕਿਉਂ ਨਾ ਗਈ 18 ਭਰਾਵਾਂ ਦੀ ਭੇਣ ਤੇ ਦਰਬਾਰ 'ਚ ਆ ਗਈ ਬਸ ਵੀ ਟੁਰਦਾ ਬਹਿੰਦਾ ਆ ਤਾਂ ਤੇਰੀ ਬਖਸ਼ਿਸ਼ ਨਾਮੁਮਕਿਨ ਹੈ ਸੁਣਦੇ ਪਏ ਹੋ ਸੈਦ ਬਾਬਾ ਆ ਮੇਰਾ ਬਾਦ ਨਹੀਂ ਸ਼ਾਹ ਸਾਹਿਬ ਕਿਬਲਾ ਦੁਆ ਕਰ ਸਮੇਂ ਤੋਂ ਜੁਮਲੇ ਪੜ੍ਹ ਲਵਾਂ ਮੈਂ ਤੁਹਾਨੂੰ ਜ਼ਿਆਦਾ ਵਹਾਵਣਾ ਨਹੀਂ ਸ਼ਾਲਾ ਮੇਰੀ ਬਖਸ਼ਿਸ਼ ਨਾਮੁਮਕਿਨ ਨਹੀਂ ਹੋ ਸਕਦੀ ਬਖਸ਼ਿਸ਼ ਰਸ਼ ਹਟਿਆ ਹੈ ਰਸ਼ ਹਟਿਆ ਹੈ ਤੇ ਸਾਹਮਣੇ ਇੱਕ ਕਸਾਈ ਦੀ ਦੁਕਾਨ ਨਜ਼ਰ ਆਈ ਸੁਣਦੇ ਪਏ ਹੋ ਸਾਹਮਣੇ ਖੜਕਿਆ ਦੇ ਕਸਾਈ ਵੋ ਕਸਾਈ ਤਵੱਜੋ ਕੀਤੀ ਹੈ ਮਿੱਟੀ ਤੇ ਬੈਠਾ ਹੈ ਮਿੱਟੀ ਦਾ ਬੁੱਕ ਚਾ ਕੇ ਸਾਰੇ ਚ ਪਾ ਕੇ ਹੱਥ ਜੋੜ ਕੇ ਆਦੇ ਕਸਾਈ ਵੋ ਮੇਰਾ ਹੱਥ ਕੱਪ ਛੋੜ ਕਸਾਈ ਆਦੇ ਦਿਮਾਗ ਤਾਂ ਠੀਕ ਗਈ ਪਾਗਲ ਤਾਂ ਨਹੀਂ ਹੋ ਗਿਆ ਜਿੰਦੇ ਹੱਥ ਕਪੈਣਾ ਆਦੇ ਮੇਰਾ ਦਿਮਾਗ ਹੀ ਠੀਕ ਹੈ ਮੈਂ ਪਾਗਲ ਹੀ ਨਹੀਂ ਹੋ ਗਿਆ ਮੇਰੀ ਜਿਵੇਂ ਨਹੀਂ ਬਿਸੀ ਮੈਂ ਨਹੀਂ ਫੈਸਾ ਤੂੰ ਮੇਰਾ ਹੱਥ ਕੱਪ ਛੋੜ ਤੈਨੂੰ ਨਹੀਂ ਪਤਾ ਹੀ ਵੱਡੀ ਗੁਸਤਾਖੀ ਕੀਤੀ ਹੈ ਮੇਰਾ ਹੱਥ ਕੱਪੀ ਜਾਣ ਦੇ ਕਾਬਲੇ ਮੈਂ ਆਪਣੀ ਨਿਭਾ ਲੈ ਸਾਂ ਮੇਰਾ ਹੱਥ ਕੱਪ ਛੋੜ ਮੇਰੀ ਦਿਲੀ ਖੁਆਇਸ਼ ਸੱਚੀ ਮਾਂ ਦੀ ਧੀ ਦਾ ਫਰਮਾਨ ਪੂਰਾ ਹੋਵੇ ਮੇਰਾ ਹੱਥ ਕੱਪ ਛੋੜ ਮੇਰਾ ਦਿਲੀ ਪ੍ਰੋਗਰਾਮ ਹੈ ਸੱਚੀ ਮਾਂ ਦੀ ਧੀ ਦਾ ਫਰਮਾਨ ਪੂਰਾ ਹੋਵੇ ਮੈਂ ਨੌਜਵਾਨਾਂ ਦੇ ਮੋਢੇ ਤਾਂ ਨਹੀਂ ਹਿਲਾਵਣੇ ਹੱਥ ਕਪਾਇਆਸ ਅਲੀ ਦੀ ਧੀ ਦਾ ਮੌਜਾ ਪਿਆ ਪੜਦਾ ਹੱਥ ਕਪਾਇਆਸ ਹੱਥ ਕਪਾ ਕੇ ਮੈਂ ਹੱਥ ਚ ਆਇਆਸ ਆਦੇ ਸ਼ਾਲਾ ਰਾਜ਼ੀ ਹੋ ਵਣੇ ਸ਼ਾਲਾ ਰਾਜ਼ੀ ਹੋ ਵਣੇ ਦਰਬਾਰ ਚ ਆਇਆ ਦੀਵਾਰ ਨਾਲ ਮੱਥਾ ਲਾਇਆ ਹੱਥ ਹੱਥ ਚ ਜ਼ਮੀਨ ਤੇ ਸੱਟ ਕੇ ਆਦੇ ਮਖਦੂਮਾ ਹੁਣ ਤਾਂ ਰਾਜ਼ੀ ਹੈ ਬੀਬੀ ਆਦੀ ਹੱਥ ਕਿਉਂ ਕਪਾਇਆ ਦੀਵਾਰ ਨਾਲ ਟੱਕਰ ਮਾਰ ਕੇ ਦਸੈਣ ਤੇਰਾ ਹਯਾ ਕੀਤਾ ਮੈਂ ਤੂੰ ਸੱਚੀ ਮਾਂ ਦੀ ਧੀ ਹੈ ਬੀਬੀ ਆਦੀ ਅਜੇ ਮੇਰਾ ਹਯਾ ਕੀਤਾ ਬਾਜ਼ੂ ਬਾਜ਼ੂ ਦੇ ਨਾਲ ਲਾ ਮੈਂ ਸ਼ਾਮ ਦੇ ਬੇਗੈਰਤ ਲੋਕਾਂ ਨੂੰ ਡਸ ਕੇ ਵੰਜਾ ਅਲੀ ਦੀਆਂ ਧੀਆਂ ਕੈਦੇ ਚ ਲਾ ਕੇ ਮੁਸ਼ਕਲ ਕੁਸ਼ਾਨ ਹਾਏ ਹੁਸੈਨ ਹਾਏ ਹੁਸੈਨ ਹਾਏ ਹੁਸੈਨ ਪੂਰੇ ਪਿੰਡਾਲ ਚ ਮਾਤਮ ਹੈ ਹਰ ਬੰਦਾ ਮਾਤਮ ਪੈ ਕਰਦਾ ਸ਼ਾਲਾ ਦੁਨੀਆਂ ਦੇ ਦੁੱਖਾਂ ਤਕਲੀਫਾਂ ਤੋਂ ਮਹਿਫੂਜ਼ ਰਹੇ ਬਾਨੀਆਂ ਮਜਲਿਸ ਦਾ ਵੇੜਾ ਵਸੇ ਬਾਦੂ ਬਾਦੂ ਦੇ ਨਾਲ ਲਾ ਮੈਂ ਸ਼ਾਮ ਦੇ ਬੇਗੈਰੋ ਤੋਂ ਲੋਕਾਂ ਨੂੰ ਡਸ ਕੇ ਵੰਜਾ ਲਈ ਦੀਆਂ ਧੀਆਂ ਕੈਦੇ ਚ ਰਾਏ ਕੇ ਮੁਸ਼ਕਲ ਖੁਸ਼ਹਾਨ ਹੁਣ ਜਿਹੜੇ ਬੰਦੇ ਨੂੰ ਜ਼ਿੰਦਗੀ ਚ ਰੋਵਣ ਨਹੀਂ ਆਇਆ ਲਫ਼ਜ਼ ਸੁਣਿਆ ਹੈ ਨਾਸਿਰ ਬਾਦੂ ਬਾਦੂ ਨਾਲ ਲਾਇਆ ਹੈ ਮੇਰੀ ਸੈਣ ਮਾਸੂਮਾਂ ਨੂੰ ਛੱਡਿਆ ਹੈ ਮਾਸੂਮਾ ਸਾਹਮਣੇ ਖੜੀ ਕੀਤੀ ਏ ਵੱਤ ਫਿਰਾ ਦੀ ਸਾਂਗ ਦੇ ਵੇਖਿਆ ਦੀਏ ਬੇ ਹੁਸੈਨ ਮੇਰੀ ਮਾਸੂਮਾ ਦੇ ਜ਼ਖਮੀ ਕੰਨਾਂ ਦਾ ਵਾਸਤਾ ਹੀ ਨਾਸਰ ਦਾ ਬਾਜ਼ੂ ਠੀਕ ਕਰ ਸ਼ਹੀਦ ਆਜ਼ਮ ਦਾ ਸਰ ਤੜਪਿਆ ਭੇਣ ਦੁਸ਼ਮਣ ਦੀ ਨਗਰੀ ਚ ਐਡੀ ਵੱਡੀ ਸਫਾਰਸ਼ ਆਦੀ ਸਫਾਰਸ਼ ਦਾ ਕਨਾਨ ਤੇ ਕਿਆ ਕਰਾਂ ਤੂੰ ਤਾਂ ਜਾਣਦਾ ਹੈ ਮੈਂ ਰਣ ਦੀ ਬੇਗੈਰਾ ਦੀ ਨਗਰੀ ਚ ਆਈਆਂ ਮੈਨੂੰ ਕਹਿ ਮੁਸਲਮਾਨ ਨਹੀਂ ਆਖਾ ਤੂੰ ਸੱਚੀ ਮਾਂ ਦੀ ਧੀ ਹੈ ਇਹ ਭਰੇ ਦਰਬਾਰ ਚ ਮੇਰੀ ਮਾਂ ਦੀ ਸਚਾਈ ਦੀ
ਬੁਲਾਉਣੇ ਸਹਿਰਾਜੀ ਨੇ ਇਫਰੇ ਦਰਬਾਰ ਵਿੱਚ ਮੇਰੀ ਮਾਂ ਦੀ ਸਚਾਈ ਦੀ ਗਵਾਹੀ ਨਹੀਂ ਸੀ ਹੁਸੈਨ ਦਾ ਬਾਦੂ ਠੀਕ ਕਰ ਦੇ ਉਹ ਚਿੱਟੀਆਂ ਦਾੜੀ ਵਾਲੇ ਬਜ਼ੁਰਗਾਂ ਲਫ਼ਜ਼ੇ ਕਰ ਦੇ ਖਤਮ ਹੋਇਆ ਨਾਸਰ ਦਾ ਬਾਦੂ ਠੀਕ ਹੋਇਆ ਦੀਵਾਰਾਂ ਨਾਲ ਟੱਕਰਾ ਮਾਰ ਮਾਰ ਕੇ ਸਰ ਫਾੜ ਛੋੜਾ ਦੀਵਾਰ ਖੂਨੋ ਖੂਨ ਹੋ ਗਈ ਹੈ ਅੱਬਾਸ ਦੀ ਸੈਣਾ ਦੀ ਵੇ ਨਾਸਰ ਜ਼ਿੰਦਗੀ ਨਹੀਂ ਚਾਹੀਦੀ ਆਦਾ ਸੈਣ ਮੈਂ ਖੂ ਮੌਤ ਘਿਨਾ ਦੇ ਬੀਬੀ ਆਦੀ ਮੌਤ ਕਿਉਂ ਮੰਗਦਾ ਹੈ ਆਦਾ ਸੈਣ ਤੇਰੇ ਤਾਂ 18 ਭਰਾ ਹਨ ਬੀਬੀ ਆਦੀ ਨਾਸਰ ਨਾ ਰੁਵਾ ਮੈਂ ਦੇ ਮੁਖ ਗਏ ਮਾਨ ਉਹ ਭਰਾਵਾ ਦੇ ਜਡਾ ਸ਼ਾਮ ਗਰੀਬ ਆਇਆ ਗਈ ਮੈਡੀ ਚਾਦਰ ਲੈ ਗਈ ਯਾ ਹੁਸੈਨ ਮਾਲਕ ਸੈਦ ਇਕਬਾਲ ਹੁਸੈਨ ਸ਼ਾਹ ਸਾਹਿਬ ਬਿਜਾੜ ਵਾਲੇ ਤਸ਼ਰੀਫ ਲਾ ਚੁੱਕੇ ਮੈਂਬਰ ਪੇ ਸੈਦ ਆਮਿਰ ਅੱਬਾਸ ਰਬਾਨੀ ਸਾਹਿਬ ਵੀ ਮੈਂਬਰ ਪੇ ਤਸ਼ਰੀਫ ਰੱਖਤੇ ਹੈ ਜਨਾਬ ਅਲੀ ਅੱਬਾਸ ਅਲਵੀ ਸਾਹਿਬ ਵੋ ਵੀ ਤਸ਼ਰੀਫ ਰੱਖਤੇ ਹੈ ਇਨਸ਼ਾ ਅੱਲਾਹ ਤਾਲਾ 18 ਜ਼ਿਲਹਜ ਡੋਠਿਆਲ ਕੋ ਜਸ਼ਨ ਈਦ ਗਦੀਰ ਜ਼ਵਾਰ ਆਫਤਾਬ ਹੁਸੈਨ ਕਾ ਬੇਟਾ ਬਿਮਾਰ ਹੈ ਮੌਲਾ ਸ਼ਿਫਾ ਅਤਾ ਫਰਮਾਏ ਔਰ ਇਹ ਮਜਾਲਿਸ ਇਹ 25 ਜ਼ਿਲਹਜ ਸ਼ਾਹ ਸੈਦ ਬੁੱਲੋ ਮਜਲਿਸ ਅਜ਼ਾ 18 ਜੂਨ ਮੋੜਾ ਹੀ ਇਹ 15 ਜੂਨ ਕਰਸਾਲ ਮੇ ਮਜਾਲਿਸ ਅਜ਼ਾ ਹੋਗੀ ਔਰ 5 ਜੂਨ ਡੁਢਿਆਲ ਮੇ ਪੂਰੇ ਮੁਲਕ ਪਾਕਿਸਤਾਨ ਸੇ ਕਸੀਰ ਤਾਦਾਦ ਮੇ ਜ਼ਾਕਰੀਨ ਤਸ਼ਰੀਫ ਲਿਆਏਂਗੇ ਔਰ ਇਹ ਤਮਾਮ ਦੁਆਏ ਇਸ ਆਲੇ ਸਵਾਬ ਕੇ ਲਈ ਜਿਤਨੇ ਵੀ ਹੈ ਜਾਂ ਬਾਕੀ ਹਾਜਾਤ ਕੇ ਲਈ ਹੈ ਉਹ ਕਿਬਲਾ ਇੱਜ਼ਤ ਮਾਬ ਸ਼ਾਹ ਸਾਹਿਬ ਦੁਆਏ ਕਰਵਾਏਂਗੇ ਇਨਸ਼ਾਅੱਲਾ ਨਾਰਾਏ ਤਕਬੀਰ ਨਾਰਾਏ ਰਿਸਾਲਤ ਨਾਰਾਏ ਹੈਦਰੀ ਜੋ ਨੂਰ ਏ ਕਿਬਰੀਆ ਹੈ ਇਮਾਮ ਏ ਮੁਬੀਨ ਹੈ ਜੋ ਨੂਰ ਏ ਕਿਬਰੀਆ ਹੈ ਇਮਾਮ ਏ ਮੁਬੀਨ ਹੈ ਅਬ ਉਸਕਾ ਇੰਤਜ਼ਾਰ ਹੀ ਅੱਲਾਹ ਕਾ ਦੀਨ ਹੈ ਔਰ ਜੋ ਚਾਹੇ ਕਿ ਖੁਦਾ ਕੇ ਹੁਸਨ ਕਾ ਜਲਵਾ ਦੇਖੇ ਜੋ ਚਾਹੇ ਕਿ ਖੁਦਾ ਕੇ ਹੁਸਨ ਕਾ ਜਲਵਾ ਦੇਖੇ ਵੋ ਦੁਆ ਕਰੇ ਕਿ ਜ਼ਹੂਰ ਇਮਾਮ ਹੋ ਜਾਏ ਇਲਾਹੀ ਆਮੀਨ ਮੁਲਤਮਿਸੂ ਬਜ਼ਮ ਜ਼ਾਕਰੀਨ ਮੇ ਇੱਕ ਬਹੁਤ ਕਦਾਵਰ ਸ਼ਖਸੀਅਤ ਬਹਿਰੇ ਜ਼ਿਕਰੁਲ ਮਸਾਇਬ ਸ਼ਮਸੁ ਜ਼ਾਕਰੀਨ ਨਜਮੁ ਜ਼ਾਕਰੀਨ ਸਫੀਰ ਅਜ਼ਾਓ ਵਿਲਾ ਜ਼ਾਕਿਰ ਸੁਲਤਾਨ ਕਰਬਲਾ ਇੱਜ਼ਤ ਮਾਬ ਸੈਦ ਇਕਬਾਲ ਹੁਸੈਨ ਸ਼ਾਹ ਸਾਹਿਬ ਬਿਜਾੜ ਵਾਲਾ ਬਾਰਗਾਹ ਆਲੇ ਮੁਹੰਮਦ ਮੇ ਹਾਜ਼ਰੀ ਦੇਂਗੇ ਬਰ ਅਜ਼ਮਤ ਆਲੇ ਮੁਹੰਮਦ ਸਲਵਾਤ ਵੇਖ ਲਵਿਆ ਬਸ ਸਾਰੇ ਮਰਹੂਮੀਨ ਬਿਸਮਿਲ੍ਲਾਹਿ ਰਹਿਮਾਨਿ ਰਹੀਮ ਨਾਦੇ ਅਲੀਯਨ ਮਜ਼ਹਰ ਅਲ ਅਜਾਇਬ ਤਜਿਦ ਹੋ ਔਨ ਲਕਾ ਫਿਨ ਨਵਾਇਬ كل هم من وغم من سينجلي بعلي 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 إلهي اهتمام مجلس قبول فرما بانیان و معاونین دے رزق حلال کاروبار اسباب رزق وسیع فرما میرا اللہ اس محنت و انصرام دا ثواب چہار دا معصومین علیہم السلام دا صدقہ جملہ مرحومین ਬੇਵਾਰਸ ਜਹਾਨ ਤੋਂ ਜਾਣ ਵਾਲੇ ਬਿਲਖਸੂਸ ਬਾਨੀਆਨ ਦੇ ਖਾਨਵਾਦਾ ਦੇ ਤਮਾਮ ਮਰਹੂਮੀਨ ਦੇ ਨਾਮਾ ਮਾਲ ਲਈ ਦਰਜ ਫਰਮਾ ਦਰਜਾਤ ਬੁਲੰਦ ਫਰਮਾ ਆਲਮੋ ਬੇਬਸੀਓ ਬੇਕਸੀ ਮੈਦਾਨ ਮਾਸ਼ਰੀ ਚ ਜੁਮਲਾ ਅਹਿਬਾ ਅਹਿਲ ਬੈਤ ਨੂੰ ਸ਼ਫਾਤ ਬਿਨ ਤੇ ਮੁਸਤਫਾ ਨਸੀਬ ਫਰਮਾ ਮਰੀਜ਼ਾਂ ਨੂੰ ਸ਼ਿਫਾਤ ਆ ਫਰਮਾ ਮੋਮਨਾ ਮਖਸੂਸ ਮਰੀਜ਼ਾ ਹੈ ਇਲਾਹੀ ਸਿਹਤ ਕੁੱਲੀ ਅਤਾ ਫਰਮਾ ਬੇਵਾਰਸਾਂ ਨੂੰ ਵਾਰਿਸ ਅਤਾ ਫਰਮਾ ਬੇਹਿਦਾਇਤਿਆਂ ਨੂੰ ਹਿਦਾਇਤ ਅਤਾ ਫਰਮਾ ਬੇਰਿਜ਼ਕਿਆਂ ਨੂੰ ਰਿਜ਼ਕ ਅਤਾ ਫਰਮਾ ਬੱਚੇ ਇਮਤਿਹਾਨ ਵਿੱਚ ਨੇ ਇਲਾਹੀ ਕਾਮਯਾਬੀ ਅਤਾ ਫਰਮਾ ਵਾਰਸ ਕਾਬਾ ਵਾਰਸ ਬਕੀ ਵਾਰਸ ਸੈਯਦਾ ਵਾਰਸ ਖੂਨ ਹੁਸੈਨ ਇਮਾਮੁਲ ਅਸਰ ਦਾ ਜਲਦੀ ਜ਼ਹੂਰ ਫਰਮਾ
قبولیت خاطر صلوات بلند نواز. اعوذ باللہ